ਮੈਂ ਕੁਝ ਆਪਣੀਆਂ ਰਿਸਪੌਂਸਿਬਿਲਿਟੀਜ਼ ਤੋਂ ਫ੍ਰੀ ਹੋ ਚੁੱਕੀ ਸੀਗੀ ਤੇ ਫਿਰ ਮੈਨੂੰ ਐਦਾਂ ਲੱਗਾ ਕਿ ਹੁਣ ਮੈਂ ਪ੍ਰੋਫੈਸ਼ਨਲ ਬਾਈਕ ਰਾਈਡਿੰਗ ਕਰ ਸਕਦੀ ਹਾਂ। और ये देखिए व्यू कितना प्यारा है, पूरा चांदी जैसा पानी चमक रहा है। कितने का 1000 किलोमीटर हो चुके हैं इस बाइक से? मेरे को 1.5 लाख तक हो चुका है। कहते ने पंजाबियों का शौक पहला होता है बुलेट मोटरसाइकिल, लेकिन आज एक अजिहे शख्स ने मिलवावांगे जिन्हें शौक तो हैगा ते उन्होंने उम्र भी नहीं देखी ते शौक कादा हैगा, शौक हैगा बुलेट का ते नाल हैगा सोलो राइडिंग का। यह जो बुलेट मोटरसाइकिल देखते दे पे हो, यह जम्मू तो लैके कश्मीर तो लैके कन्याकुमारी तक, उसके अलावा चाइना तक भी जो कि है मोटरसाइकिल जा चुका है। उस तो अलावा गुजरात की गलिया भी इस बुलेट मोटरसाइकिल के उत्ते गेड़िया वजिया है। अंबिका जी भी साढ़े मौजूद है जो कि पहले पंजाब के सोलो राइडर ने जिन्होंने सब कुछ कर दिखाया, क्योंकि बुलेट चलाना आसान नहीं होंगे। पंजाबियों ने शौक जरूर हैगा, बुलेट चलाना बड़ा औखा होंदा वा। उस तो इलावा जो सोलो राइडिंग करनी, क्योंकि एक डिस्ट्रिक्ट तो दूसरे डिस्ट्रिक्ट जाना उही बड़ा औखा होंदा। ये स्टेटा किनिया ही पार करके किन्ना घुमाए, पर कहिंदे हजे भी शौक नहीं मुक्या, मैं हजे भी करना हैगा वा। मैडम न्यूज़ 18 ते पहला बहुत बहुत स्वागत है। थैंक यू सर, थैंक यू वेरी मच। मैडम मैं शुरुआत ही तो की कि बुलेट चलाना ही बड़ा औखा होंदा वा, तो तुसी तां गुजरात की गलियां, कश्मीर की गलियां, कन्याकुमारी की गलियां है, किवें शौक पिया, जर्नी किवें शुरुआत हुई? सर कोविड के दिनों के असी सारे जने नेचर नाल बहुत ज़्यादा कनैक्ट हो गए थे। मतलब असी सारे जने अपने जोड़े पुराने शौक जो कमां कारां दे जो ठप कर देते थे ना, वो सारे फरोलने शुरू कर देते थे। उसके मेरा भी एक बुलेट का शौक सीगा जिहड़ा, और मैं कुछ अपनी रिस्पोंसिबिलिटीज़ तो फ्री हो चुकी थी तो फिर मैं ऐसा लगा कि हुण मैं प्रोफेसनल बाइक राइडिंग कर सकती हाँ। फिर मैं बाइक के नाल नाल सारे राइडिंग गेयर्स बाय किए और फिर मैं उस तो बाद राइडिंग स्टार्ट की। क्योंकि एक प्रिंसीपल जो पूरे स्कूल नूं सामदी सीगी, फिर अपना स्कूल शुरू किया, फिर इधर वाले पासे किदां पहला ध्यान सीगा दिल च सीगा कुछ? जिहड़ी ये राइडिंग भी है ये मैं कल्ली इंजॉयमेंटली राइडिंग नहीं की थी। मैं एक जिस तरह कह सकते हैं कि एक औरत दे लई एक मिसाल बन के उस रूप दे विच पंजाब दे विच खड़ी हाँ। मतलब मैं सिर्फ एक इंजॉयमेंटली नहीं की, मतलब बीइंग अ प्रिंसीपल भी साडा मोटिव यही होंगे कि तुसी सोसाइटी नूं एक सेव देनी है। तो सेम मैनू लगता कि मैं इतने भी एक मोटिवेट ही कर रही हूँ लोगों नूं कि जे आपां किसी भी शौक नूं इंजॉय कर रहे हैं, शौक नूं परस्यू कर रहे हैं तो उहदे विच सानूं पंजाब नूं जरूर ध्यान च रखना चाहिए। मेरा राइडिंग दे विच आउण दा परपस, क्योंकि मैनूं कोई फीमेल राइडर नहीं सी मिलिया, तो फिर मैनूं इदां लगा कि पंजाब दीआं जिहड़ीआं फीमेल्स उह किसी भी क्षेत्र के पिछे नहीं है जी, फिर राइडिंग क्यों पिछे ने। फिर वो जो टारगेट मैं रखा वो अचीव होया तो सारे पंजाब के लोगों ने बहुत लाइक किया। बुलेट सिखाया फिर किन्ने सीगा तुहानू, कदों सीखिया सी बुलेट चलाना? बुलेट वैसे तो पापा चलाते थे, मेरे पापा पुलिस से सीगे, तो उदों इस तरह ही मतलब घर के आस पास गेड़ी मार ली थी। और वैसे भी जो कॉलेज मैं जाती थी मेरे को वैसपा स्कूटर होंदा सी, गेयर्स वगैरह का पता ही सीगा ऑलरेडी, बस प्रैक्टिस की लोड़ सी जिहड़ी कि तुसी जिन्ना चलाउंदे हो फिर उहदे नाल नाल प्रैक्टिस हो जाती है। क्योंकि जो चलो शहर तक गेड़ी तक तो सीमित है, पर जो आपां एक स्टेट जाना हैगा वै, एक लंबे रूट पर जाना वै, तो फैमिली वाले ने तो नहीं किया या फिर बेटे ने किया तो मम्मी किहड़े कम्मां च पै रही हो एवें तुसी इह साडी उमर है गेड़ी गुड़ी लाउण दी तुसी जा रहे हो? नहीं इदां दी कोई गल नहीं है, फैमिली साडी दी सोच बहुत एडवांस है। उन्हां नूं पता सीगा कि जे बेटे की गल करिए तो उन्हां नूं पता सी कि मम्मा जो भी कर रहे हैं बहुत अच्छा कर रहे हैं, जो हमेशा यही कहेगा कि मम्मा आई रियली प्राउड ऑफ यू। हसबेंड वालों भी पूरा कोऑपरेशन होता है, फैमिली और फ्रेंड सारे ही कोऑपरेट करते हैं, और सब ने इंस्पायर ही किया है कि नहीं तुम मतलब हौसला बधाया ही है। किसी ने यह नहीं किया कि तुम मतलब एक होंगे ना गेड़ी मारन वाली कोई गल नहीं सी, कि तुम कुछ ना कुछ सोसाइटी लिए कर रहे हो, अपने नाल नाल तुम सोसाइटी को भी कुछ दे रहे हो। पहला जो रूट कितने का सीगा रूट, तो फिर जो कश्मीर तो कन्याकुमारी गए कदों बनया फिर प्लान? एक्चुअली जी कश्मीर तो कन्याकुमारी वाली राइड थी वो मेरा इतनी जो मैं जलंधर सी उदो मैं प्लैन किया कि मैं तो कश्मीर जावगी। कदों की गल ये 2022 की गल है, 2022 मैं फरवरी में किया रिकॉर्ड, तो उत्थे मैं मतलब इदा नहीं है कि सिर्फ उतो राइड स्टार्ट करती थी, उतो किसी गजटेड ऑफिसर के कोलो ग्रीन फ्लैग करवाते जे अपनी राइड में स्टार्ट करवाते जे, उत्थे भी प्रेस मीडिया सारा पहुँचता है तो एक तरह नाल
ਰਿਕਗਨਾਈਜ਼ ਕਰਦੇ ਨੇ ਕਿ ਤੁਸੀਂ ਇਹ ਰਿਕਾਰਡ ਜਿਹੜਾ ਉਹ ਸਟਾਰਟ ਕਰ ਰਹੇ ਹੋ। ਫਿਰ ਉੱਥੋਂ ਲੈ ਕੇ ਮੈਂ ਪੰਜਾਬ ਦੇ ਵਿੱਚ ਐਂਟਰ ਹੁੰਦੀ ਹਾਂ ਔਰ ਜਿਹੜਾ ਮੈਂ ਰਿਕਾਰਡ 'ਚ ਡਾਕੂਮੈਂਟੇਸ਼ਨ ਦੇਣੀ ਸੀ ਉਹਦੇ ਵਿੱਚ ਇਹ ਸੀਗਾ ਕਿ ਜਦੋਂ ਮੈਂ ਰਾਈਡ 'ਤੇ ਹੈਗੀ ਹਾਂ ਫਿਰ ਮੈਂ ਘਰ ਨਹੀਂ ਜਾ ਸਕਦੀ, ਮਤਲਬ ਮੇਰਾ ਨੈਵੀਗੇਸ਼ਨ ਉਹਨਾਂ ਦੇ ਕੋਲ ਹੁੰਦਾ ਸੀਗਾ। ਮੈਂ ਪੈਟਰੋਲ ਫਿਲ ਕਰਵਾਉਂਦੀ ਸੀ, ਬਾਈਕ ਦਾ ਨੰਬਰ ਉਹਦੇ ਵਿੱਚ ਜਾਂਦਾ ਸੀਗਾ ਕਿ ਵਾਕਈ ਬਾਈਕ ਜਾ ਰਹੀ ਹੈ ਹਰ ਇੱਕ ਸਟੇਟ ਦੇ ਵਿੱਚ। ਜਿੰਨੇ ਵੀ ਟੋਲ ਪਲਾਜ਼ਾ ਆਉਂਦੇ ਸੀ ਉਹ ਮੈਂ ਕ੍ਰੋਸ ਕਰਦੀ ਸੀਗੀ ਅਤੇ ਉੱਥੇ ਮੈਂ ਗੱਡੀ ਦੇ ਨੰਬਰ ਦੇ ਨਾਲ ਆਪਣੀ ਇੱਕ ਫੋਟੋ ਲੈਂਦੀ ਸੀਗੀ, ਪਿੱਛੇ ਟੋਲ ਪਲਾਜ਼ਾ ਹੁੰਦਾ ਸੀਗਾ। ਕੁਛ ਬਹੁਤ ਸਾਰੀਆਂ ਟਰਮ ਕੰਡੀਸ਼ਨ ਨੇ, ਇੱਦਾਂ ਨਹੀਂ ਹੈ ਕਿ ਤੁਸੀਂ ਕੁਛ ਕੀਤਾ ਹੈ ਅਤੇ ਉਹ ਹਾਈਡ ਕਰਕੇ ਕਰ ਲਿਆ, ਹਾਂਜੀ ਇੱਕ ਇੱਕ ਚੀਜ਼ ਪਤਾ ਲੱਗਦੀ ਹੈ। ਔਰ ਫਿਰ ਇਸ ਤਰ੍ਹਾਂ ਹੀ ਮੈਂ ਹੌਲੀ ਹੌਲੀ ਦਿੱਲੀ, ਕਿੰਨੇ ਕੁ ਦਿਨ ਲੱਗੇ ਸੀ ਵੈਸੇ? ਵੈਸੇ ਜਿਹੜੀ ਇਹ ਰਾਈਡ ਪਲਾਨ ਕੀਤੀ ਸੀ ਉਹ 14 ਕੁ ਦਿਨ ਦੀ ਰਾਈਡ ਸੀਗੀ, ਬਟ ਜਦੋਂ ਮੈਂ ਕੰਨਿਆਕੁਮਾਰੀ ਪਹੁੰਚਦੀ ਹਾਂ ਤਾਂ ਮੇਰਾ ਦਿਲ ਬੇਈਮਾਨ ਹੋ ਜਾਂਦਾ। ਫਿਰ ਉੱਥੋਂ ਮੈਂ ਰਾਮੇਸ਼ਵਰਮ ਨਾਲ ਹੀ ਹੈ, ਧਨੁਸ਼ਕੋੜੀ ਹੈ, ਮੈਂ ਉਸ ਸਾਈਡ 'ਤੇ ਵੀ ਚਲੀ ਜਾਂਦੀ ਹਾਂ। ਕੇਰਲ ਵਿੱਚ ਨਹੀਂ ਸੀਗਾ ਪਲਾਨ 'ਚ ਕਿਉਂਕਿ ਮੈਂ NH-44 'ਤੇ ਰਾਈਡ ਕਰਨਾ ਸੀਗਾ, ਫਿਰ ਮੈਂ ਕੇਰਲ ਵੀ ਚਲੀ ਜਾਂਦੀ ਹਾਂ। ਫਿਰ ਕੋਇੰਬਟੂਰ ਜਿੱਥੇ ਅੱਜ ਕੱਲ੍ਹ ਸ਼ਿਵਜੀ ਦੀ ਬਹੁਤ ਵੱਡੀ ਪ੍ਰਤਿਮਾ ਆ, ਮੈਂ ਉਹ ਵੀ ਐਕਸਪਲੋਰ ਕੀਤਾ। ਫਿਰ ਇਸ ਤਰ੍ਹਾਂ ਕਰਕੇ ਮੈਨੂੰ 18 ਦਿਨ ਲੱਗੇ ਸੀਗੇ ਵਾਪਿਸ, ਮਤਲਬ ਕਸ਼ਮੀਰ ਜਾ ਕੇ ਫਿਰ ਘਰ ਵਾਪਸ ਆਉਣ ਲਈ 18 ਦਿਨ ਲੱਗ ਗਏ। ਚਲੋ ਕੋਈ ਵੀ ਗੱਡੀ ਹੈਗੀ ਹੈ ਦਿੱਕਤ ਕਈ ਪਰੇਸ਼ਾਨੀ ਦੇ ਦਿੰਦੀ ਹੈਗੀ ਹੈ, ਇੱਦਾਂ ਹੋਇਆ ਜਰਨੀ ਦੇ ਵਿੱਚ ਕੋਈ ਦਿੱਕਤ ਵਗੈਰਾ, ਹਵਾ ਘੱਟ, ਟਾਇਰ ਪੈਂਚਰ, ਪੈਟਰੋਲ ਖਤਮ ਹੋ ਗਿਆ, ਪੈਟਰੋਲ ਪੰਪ ਦੂਰ ਹੈਗਾ ਵਾ, ਕੁਛ ਵੀ ਇਸ ਤਰ੍ਹਾਂ ਦੀ? ਨਹੀਂ ਇਹ ਤਾਂ ਤੁਹਾਨੂੰ ਨਾਲ ਨਾਲ ਕਾਮਨ ਸੈਂਸ ਹੀ ਹੈ ਕਿ ਜੇ ਬਾਈਕ ਤੁਹਾਡੀ 2-3 ਹਜ਼ਾਰ ਕਿਲੋਮੀਟਰ ਚੱਲ ਗਈ ਹੈ ਉਸ ਤੋਂ ਬਾਅਦ ਹਰ ਸਿਟੀ ਦੇ ਵਿੱਚ ਸਰਵਿਸ ਸੈਂਟਰ ਅਵੇਲੇਬਲ ਨੇ, ਤੁਸੀਂ ਆਪਣਾ ਟਾਈਮ ਕੱਢ ਕੇ ਸਿਟੀ ਦੇ ਵਿੱਚ ਉਹਨੂੰ ਮੇਨਟੇਨ ਕਰਵਾਉਂਦੇ ਹੋ, ਹਵਾ ਚੈੱਕ ਕਰਵਾਉਂਦੇ ਹੋ, ਹਰ ਇੱਕ ਪੈਟਰੋਲ ਪੰਪ 'ਤੇ ਤੁਸੀਂ ਚੈੱਕ ਕਰਵਾ ਲੈਂਦੇ ਹੋ, ਮਤਲਬ ਉਹ ਤੁਹਾਨੂੰ ਨਾਲ ਨਾਲ ਮੇਨਟੇਨੈਂਸ ਵੀ ਕਰਨੀ ਪੈਂਦੀ ਹੈ। ਇਹ ਨਹੀਂ ਕਿ ਸਿਰਫ ਚਲਾਈਏ ਕਿੰਨੇ ਘੰਟੇ ਚਲਾ ਲਈਏ, ਜੇ 4 ਘੰਟੇ ਲਗਾਤਾਰ ਬਾਈਕ ਚਲਾਈਏ ਫਿਰ ਉਸ ਤੋਂ ਬਾਅਦ ਯੂ ਹੈਵ ਟੂ ਕਿ ਹੁਣ ਥੋੜ੍ਹਾ ਜਿਹਾ ਸਟੋਪ ਕਰਕੇ ਬਾਡੀ ਨੂੰ ਰੈਸਟ ਵੀ ਮਿਲ ਜਾਏ, ਬਾਈਕ ਨੂੰ ਵੀ ਰੈਸਟ ਮਿਲ ਜਾਏ, ਪਰ ਇਹ ਚੀਜ਼ਾਂ ਨਾਲ ਨਾਲ ਡਿਊਰਿੰਗ ਜਰਨੀ ਕਰਨੀਆਂ ਪੈਂਦੀਆਂ। ਰੀਸੈਂਟ 'ਚ ਚਾਈਨਾ ਵੀ ਤੁਸੀਂ ਜਾ ਕੇ ਆਏ ਹੋ, ਉਹਦਾ ਕਿੱਦਾਂ ਸਬਬ ਬਣਿਆ ਚਾਈਨਾ ਜਾਣ ਦਾ? ਚਾਈਨਾ ਬਾਰਡਰ 'ਤੇ ਜਾ ਕੇ ਆਈ, ਚਾਈਨਾ ਮਤਲਬ ਜਿਸ ਤਰ੍ਹਾਂ ਮੇਰੇ ਵਿੱਚ ਦੇਸ਼ ਭਗਤੀ ਦਾ ਬਹੁਤ ਜਜ਼ਬਾ ਹੈ, ਜੇ ਕਿਸੇ ਨੇ ਆਲ ਇੰਡੀਆ ਰਾਈਡ ਕੀਤੀ ਹੈ ਤਾਂ ਦੈਟਸ ਮੀਨ ਉਹ ਕਿਤੇ ਨਾ ਕਿਤੇ ਦੇਸ਼ ਦੇ ਨਾਲ ਜੁੜਿਆ ਹੋਇਆ। ਅਤੇ ਉਹ 15 ਅਗਸਤ 'ਤੇ ਮੇਰਾ ਟਾਰਗੇਟ ਸੀਗਾ ਕਿ ਮੈਂ ਓਮਲਿੰਗਲਾ ਪਾਸ ਹੈ ਜਿਹੜਾ ਕਿ ਵਰਲਡ ਹਾਈਐਸਟ ਮੋਟਰੇਬਲ ਪਾਸ ਹੈ ਉਹ ਅਚੀਵ ਕਰਨਾ ਹੈ। ਅਤੇ ਉਹ ਕਾਫੀ ਉਹਦਾ ਰਸਤਾ ਕਾਫੀ ਰੋਡ ਹੈ ਹੀ ਨਹੀਂ ਮਤਲਬ ਇੱਕ ਤਰ੍ਹਾਂ ਨਾਲ, ਔਰ ਗੂਗਲ ਮੈਪ 'ਤੇ ਉਹਦਾ ਰਸਤਾ ਨਹੀਂ ਹੈਗਾ, ਮਤਲਬ ਜੋ ਤੁਸੀਂ ਹਾਲੇ ਪਹੁੰਚ ਜਾਂਦੇ ਆ ਉਸ ਤੋਂ ਬਾਅਦ 100 ਕਿਲੋਮੀਟਰ ਤੁਹਾਨੂੰ ਰੋਡ ਦਿਸਦੀ ਨਹੀਂ ਹੈ, ਬਟ ਸਮਹਾਓ ਉਹਦੇ ਵਿੱਚ ਮੈਂ ਅਚੀਵ ਕੀਤਾ 15 ਅਗਸਤ ਨੂੰ। ਮਤਲਬ ਮੈਂ ਇੱਥੋਂ 10 ਅਗਸਤ ਨੂੰ ਨਿਕਲੀ ਸੀ ਜਲੰਧਰ ਤੋਂ, ਹਾਂਜੀ ਹਾਂਜੀ 10 ਅਗਸਤ ਨੂੰ ਮੈਂ ਇੱਥੋਂ ਜਲੰਧਰ ਤੋਂ ਨਿਕਲੀ ਸੀਗੀ ਔਰ 15 ਅਗਸਤ ਨੂੰ ਮੈਂ ਉੱਥੇ ਜਾ ਕੇ ਪਹੁੰਚੀ ਸੀਗੀ। ਔਰ ਜਦੋਂ ਫਲੈਗ ਹੋਸਟਿੰਗ ਉੱਥੇ ਹੋਈ ਹੈ, ਜਿੰਨੀਆਂ ਵੀ ਲੇਹ ਲਦਾਖ ਹਾਈ ਮੋਟਰੇਬਲ ਪਾਸ ਹੈਗੇ ਨੇ ਵਰਲਡ ਦੇ ਉਹ ਸਾਰਿਆਂ ਦੀ ਕੇਅਰ ਟੇਕ BRO ਕਰਦਾ ਹੈ, ਬਾਰਡਰ ਰੋਡ ਔਰਗਨਾਈਜੇਸ਼ਨ ਹੈ, ਉਹਨਾਂ ਦਾ ਫਲੈਗ ਹੋਸਟ ਹੋਇਆ ਔਰ ਮੈਂ ਇੱਥੋਂ ਫਲੈਗ ਲੈ ਕੇ ਗਈ ਸੀ ਜਿਹੜਾ ਮੈਂ ਉਹਨਾਂ ਨੂੰ ਬੜੀ ਰਿਸਪੈਕਟਫੁਲੀ ਦਿੱਤਾ। ਜਿੰਨੇ ਵੀ ਆਰਮੀ ਦੇ ਪਰਸਨ ਸੀ ਉਹਨਾਂ ਨੇ ਐਕਚੁਅਲੀ ਗੱਡੀ ਨੰਬਰ ਦੇਖ ਕੇ ਉਹ ਪਛਾਣ ਕਰ ਜਾਂਦੇ ਕਿ ਇਹ ਬੀਬੀ ਉੱਥੋਂ ਆਈ ਹੈ, ਪੰਜਾਬ ਤੋਂ ਆਈ ਹੈ, ਕਿਉਂਕਿ ਆਰਮੀ ਦੇ ਵਿੱਚ ਬਹੁਤ ਸਾਰੇ ਪੰਜਾਬੀ ਵੀ ਹੁੰਦੇ ਨੇ ਅਤੇ ਉਹਨਾਂ ਨੇ ਬਹੁਤ ਰਿਸਪੈਕਟ ਦਿੱਤੀ। ਉੱਥੇ ਕਈ ਰਾਈਡਰਸ ਹੋਰ ਵੀ ਆਏ ਸੀਗੇ ਬਟ ਮੇਰਾ ਮੋਟਿਵ ਇਹ ਸੀਗਾ ਕਿ ਮੈਂ ਫਲੈਗ ਲੈ ਕੇ ਜਾਵਾਂ, ਮੈਂ ਉੱਥੇ, ਹਾਂਜੀ ਮੈਂ ਪੰਜਾਬ ਤੋਂ। ਇੰਡੀਆ ਬੁੱਕ ਆਫ ਰਿਕਾਰਡ, ਏਸ਼ੀਆ ਬੁੱਕ ਆਫ ਰਿਕਾਰਡ, ਵਰਲਡ ਆਫ ਯੂਨੀਵਰਸਿਟੀ ਦਾ ਵੀ ਆਇਆ ਹੋਇਆ ਲੈਟਰ ਕਿ ਉਹਨਾਂ ਵੀ ਕਹਿੰਦੇ ਨੇ ਕਿ ਤੁਹਾਨੂੰ ਰਿਕਾਰਡ 'ਚ ਨੋਮੀਨੇਟ ਕੀਤਾ ਹੈ। ਆਫਟਰ 3 ਈਅਰ ਰਿਕਾਰਡ ਦਿੰਦੇ ਨੇ, ਰਿਕਾਰਡ ਬਹੁਤ ਨੇ, ਰਿਕਾਰਡ ਰਾਈਡਸ ਵੀ ਬਹੁਤ ਨੇ ਅਤੇ ਇਸ ਤਰ੍ਹਾਂ ਕਰਕੇ ਚੱਲੀ ਜਾ ਰਿਹਾ। ਚਲੋ ਅਨੁਮਾਨ ਕਿੰਨੇ ਕੁ ਹਜ਼ਾਰ ਕਿਲੋਮੀਟਰ ਹੋ ਚੁੱਕੇ ਆ ਇੱਕ ਬਾਈਕ ਰਾਈਡ? ਮੈਨੂੰ ਲੱਗਦਾ 1.5 ਲੱਖ ਤੱਕ ਹੋ ਚੁੱਕਾ ਹੈ, ਹਾਂਜੀ ਪਹੁੰਚ ਚੁੱਕੀ ਹੈ ਮੈਂ ਇਸ ਵਾਰ। ਬਹੁਤ ਬਹੁਤ ਸ਼ੁਕਰੀਆ। ਅਤੇ 1.5 ਲੱਖ ਦਾ ਸਫ਼ਰ ਕਰਨ ਵਾਲੇ ਅੰਬਿਕਾ ਜੀ ਸਾਡੇ ਨਾਲ ਮੌਜੂਦ ਸੀ, ਜਿਨ੍ਹਾਂ ਦੱਸਿਆ ਕਿ ਕਿਸ ਤਰ੍ਹਾਂ ਚੱਲੀ ਸੀ। ਪਾਪਾ ਪਲਸ ਵਿੱਚ ਸੀਗੇ ਅਤੇ ਸ਼ੌਂਕ ਪਿਆ ਗੇੜੀ ਗੂੜੀ ਮਾਰਨ ਦਾ, ਪਰ ਉਹ ਸ਼ੌਂਕ ਕਿਤੇ ਨਾ ਕਿਤੇ ਇੱਕ ਸੁਪਨਾ ਬਣ ਗਿਆ। ਜਦੋਂ ਪ੍ਰਿੰਸੀਪਲ ਦੀ ਨੌਕਰੀ ਕੀਤੀ ਉਸ ਤੋਂ ਬਾਅਦ ਆਪਣਾ ਸਕੂਲ ਵੀ ਚਲਾਇਆ, ਤਾਂ ਕੋਵਿਡ ਵਿੱਚ ਦਿਲ ਵਿੱਚ ਆਇਆ ਕਿ ਕਿਉਂ ਨਾ ਆਪਣੇ ਸੁਪਨੇ ਨੂੰ ਮੈਂ ਪੂਰਾ ਕਰਾਂ। ਅਤੇ ਸੁਪਨੇ ਨੂੰ ਪੂਰਾ ਕਰਨ ਲਈ ਜਿਹੜਾ ਕਿ ਇਹ ਜੰਮੂ ਤੋਂ ਕਸ਼ਮੀਰ, ਕਸ਼ਮੀਰ ਤੋਂ ਕੰਨਿਆਕੁਮਾਰੀ ਵਾਸਤੇ ਨਿਕਲ ਗਏ ਅਤੇ ਹੁਣ ਹਾਲ ਹੀ ਵਿੱਚ ਚਾਈਨਾ ਦੇ ਬਾਰਡਰ ਨੂੰ ਵੀ ਜਿਹੜੇ ਕਿ ਹੱਥ ਲਾ ਕੇ ਆਏ ਅਤੇ ਫੌਜੀਆਂ ਨੂੰ ਮਿਲ ਕੇ ਆਏ ਆ, ਅਤੇ ਇਹੋ ਜਿਹੇ ਜਿਹੜੇ ਸ਼ਖਸ ਹੁੰਦੇ ਇਹਨਾਂ ਨੂੰ ਅਸੀਂ ਸਲਾਮ ਕਰਦੇ ਹਾਂ।